ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਅਤੇ ਮੈਂ ਉੱਥੋਂ ਪੌੜੀ ਤੋਂ ਡਿੱਗ ਪਿਆ ਸੀਗਾ। ਮੇਰੇ ਦੋ ਜਗ੍ਹਾ ਸੱਟਾਂ ਲੱਗੀਆਂ ਸੀਗੀਆਂ, ਇੱਕ ਮੇਰੇ ਸਪਾਈਨ ਦੀ ਰੀੜ੍ਹ ਦੀ ਹੱਡੀ 'ਚ ਸੱਟ ਲੱਗੀ ਸੀਗੀ ਬਹੁਤ ਜ਼ਿਆਦਾ, ਦੂਜੇ ਮੇਰੇ ਬਾਂਹ ਦੇ ਵਿੱਚ ਸੱਟ ਲੱਗੀ ਸੀ। ਕਿਸੇ ਨੇ ਸਲਾਹ ਦਿੱਤੀ ਕਿ ਰੰਧਾਵਾ ਹੋਸਪਿਟਲ ਜਿਹੜਾ ਇੱਕ ਬੜਾ ਵਧੀਆ ਹੋਸਪਿਟਲ ਹੈ, ਤੁਸੀਂ ਉੱਥੇ ਜਾ ਕੇ ਆਪਣਾ ਇਲਾਜ ਕਰਾਓ। ਅਸੀਂ ਹੋਸਪਿਟਲ ਆ ਗਏ, ਇੱਥੇ ਡਾਕਟਰ ਰੰਧਾਵਾ ਸਰ ਨੂੰ ਮਿਲੇ। ਰੰਧਾਵਾ ਸਰ ਨੇ ਸਾਨੂੰ ਬਹੁਤ ਵਧੀਆ ਇੱਥੇ ਡੀਲ ਕੀਤਾ। ਉਹਨਾਂ ਸਭ ਤੋਂ ਪਹਿਲਾਂ ਸਾਡੀ ਸਕੈਨਿੰਗ ਕਰਵਾਈ, ਸਕੈਨਿੰਗ ਕਰਵਾਉਣ ਤੋਂ ਬਾਅਦ ਫਿਰ ਉਹਨਾਂ ਸਾਡੀ ਸਾਨੂੰ ਪ੍ਰੋਬਲਮ ਸਮਝਾਈ ਕਿ ਇੱਦਾਂ ਇੱਦਾਂ ਜਿਹੜਾ ਤੁਹਾਡਾ L5 ਜਿਹੜਾ ਹੈ ਪ੍ਰੈਸ ਹੋ ਚੁੱਕਿਆ, ਇਹਨੂੰ ਓਪਰੇਟ ਕਰਨਾ ਪੈਣਾ। ਉਹਨਾਂ ਬੜਾ ਵਧੀਆ ਓਪਰੇਟ ਕੀਤਾ। ਤੇਰਾ ਬਾਂਹ ਦਾ ਫ੍ਰੈਕਚਰ ਆ, ਉਹ ਵੀ ਸਾਡਾ ਯਾਨੀ ਕਿ ਉਹਨਾਂ ਸਾਡਾ ਸਪੋਰਟ ਦੇ ਕੇ ਇਹ ਠੀਕ ਕੀਤਾ ਹੈਗਾ ਜੀ। ਇਲਾਜ ਬਹੁਤ ਵਧੀਆ ਲੱਗਿਆ ਜੀ ਸਾਨੂੰ, ਇੱਥੇ ਨਰਸਿੰਗ ਸਟਾਫ ਨੇ ਬੜਾ ਵਧੀਆ ਸਾਡੀ ਹੈਲਪ ਕੀਤੀ ਹੈ ਯਾਨੀ ਕਿ, ਅਤੇ ਰੰਧਾਵਾ ਸਰ ਨੇ ਓਪਰੇਸ਼ਨ ਥੀਏਟਰ 'ਚ ਵੀ ਸਾਨੂੰ ਬੜਾ ਵਧੀਆ ਯਾਨੀ ਕਿ ਇਲਾਜ ਕੀਤਾ ਹੈਗਾ। ਹੁਣ ਅੱਛਾ ਮਹਿਸੂਸ ਕਰਿਆ ਕਰਦੇ ਹਾਂ, ਚੱਲ ਯੋਗ ਹੋ ਗਿਆ। ਪਹਿਲੇ ਤਾਂ ਅਸੀਂ ਚੱਲ ਯੋਗ ਨਹੀਂ ਸੀਗੇ, ਸਾਡੇ ਕੋਲ ਤਾਂ ਨਾ ਇਹ ਬਾਂਹ ਚਲਦੀ ਸੀ ਨਾ ਲੱਤ ਚਲਦੀ ਸੀਗੀ, ਤਾਂ ਸਾਡੀ ਅਸੀਂ ਲੱਤ ਵੀ ਹਿਲਾ ਸਕਦੇ ਅਤੇ ਬਾਂਹ ਵੀ ਚਲਾ ਸਕਦੇ ਹਾਂ ਆਪਣੀ, ਅਤੇ ਬੜਾ ਵਧੀਆ ਲੱਗੇਗਾ ਤੁਹਾਨੂੰ। ਥੈਂਕ ਯੂ।